अपना श्री राग विच एक पंक्ति दर्ज हुई है महल्ले पहले दी। वो कहने हैं भुलन अंदर सब को भुल गुरु करतार। भुलन दे पहला सानू अर्थ दसो भी भुलन ते अर्थ की है गुरमत अनुसार। भुल जाना बिसर जाना, बिसर कोई भी गल सकती है सानू। बिसर दा भुलन दा बुद्धि नाल संबंध है, अकल नाल संबंध है, चेतना नाल संबंध है। जिहड़ी पूर्ण ब्रह्म तो थले दी अवस्था है ना, जिन्हे जीव संसार दे विच ने समझ लो, जिन्हों का जन्म लिया होया है उन्हां वास्ते सब को लफ्ज आया होया है। जिवें हुक्मे अंदर, जिवें हुक्मे अंदर सब को, हाँ हुक्मे अंदर ओही ने जिहड़े बोलण वाले ने, हुक्म ने भी तां रखे ने ताकि भुल ना करन, कोई भुल करके अपना नुकसान करदे ने। हुक्म जे रहणगे भुल हो नहीं कोई। अपने बाणी चलणगे भुल होगी, गुर के बाणी चलणगे भुल तो बचे रहणगे, भुल तो बचे रहणगे अगे नुकसान नहीं होऊ, अपना काम काटा पूरा करके घर चले जाणगे। बाकी तुसीं भी सियाणे हो, ना दी गल कर लिया करो बिच, कोई नहीं। जे को भुल गए तो अपन ने भुलन दा सब को मन लिया, बहाना जदे भी भुलन दा सब को कह गया अपना छटकारा जदे। हाँ जी, कारण की, कारण की है भुल दा, क्यों है ये, की इहदा कारण है भुलन दा? बुद्धि नु तुसीं कहा बुद्धि करके भुल दा, बुद्धि ठीक नहीं है, पूरी नहीं है, बुद्ध घट बुद्धि है, न्याणा है, जिवें घट बुद्धि वाला भुल जांदा है। ध्यान होर किते है, ध्यान माया च भटकदा रहिंदा भुल जांदा, गैराज हो जांदा भुल जांदा है। भुल्ली दी की चीज है असल च, जिहड़ी हर वक्त चीज याद रखण वाली है ਉਹਨੂੰ ਭੁੱਲਿਆ ਹੈ, ਉਹਨੂੰ ਭੁੱਲਦਾ ਹੈ। ਖਿਨ ਖਿਨ ਭੁੱਲਣ ਹਾਰ ਆਇਆ ਨੀ ਲਫ਼ਜ਼, ਹਾਂਜੀ ਉਹ ਕੀ ਹੈ ਖਿਨ ਖਿਨ ਦਾ ਮਤਲਬ ਕੀ? ਕਿਉਂਕਿ ਲਗਾਤਾਰ ਯਾਦ ਰੱਖਣ ਵਾਲੀ ਜਿਹੜੀ ਚੀਜ਼ ਸੀ ਉਹਨੂੰ ਅਸੀਂ ਮਿੰਟ ਮਿੰਟ ਬਾਅਦ ਭੁੱਲ ਜਾਂਦੇ ਹਾਂ, ਯਾਦ ਕਰਦੇ ਹਾਂ ਥੋੜ੍ਹਾ ਚਿਰ ਬਾਅਦ ਫਿਰ ਭੁੱਲ ਜਾਂਦੀ ਹੈ, ਧਿਆਨ ਮਾਇਆ ਚਲਾ ਜਾਂਦਾ, ਕੰਮ ਕਾਰ ਚਲਾ ਜਾਂਦਾ। ਇਹ ਸਾਰਿਆਂ 'ਤੇ ਲਾਗੂ ਹੈ ਕਹਿੰਦੇ। ਇਹ ਨਾ ਕਹੋ ਵੀ ਨਾਨਕ ਜਾ ਜੰਮਿਆ ਸੀ ਉਹ ਭੁੱਲਣ ਦਾ ਨਹੀਂ ਸੀ, ਸਭ ਕੁਛ ਦੇ ਵਿੱਚ ਜਿਹਨੇ ਜਨਮ ਲਿਆ ਸਾਰੇ ਹੀ ਆ ਗਏ ਵਿੱਚ, ਝਗੜਾ ਕਾਹਦਾ ਰਹਿ ਗਿਆ ਫਿਰ? ਜਾਂ ਤਾਂ ਸਭ ਕੁਛ ਜਦ ਕਹਿਤਾ ਗੁਰੂ ਨਾਨਕ ਨੂੰ ਜਾਂ ਗੁਰੂਆਂ ਨੂੰ ਬਾਹਰ ਕੱਢ ਦਿਓ, ਜਿਹਨੇ ਹੁਣ ਅਸੀਂ ਗੁਰੂ ਕਹਿਣ ਲੱਗ ਗਏ, ਗੁਰਬਾਣੀ ਤਾਂ ਉਹਨੂੰ ਗੁਰੂ ਕਹਿੰਦੀ ਉਹ ਨਹੀਂ, ਬਿਲਕੁਲ ਵੀ ਨਹੀਂ ਕਹਿੰਦੀ, ਉਹ ਤਾਂ ਸ਼ਬਦ ਗੁਰੂ ਜਾਂ ਕਹਿੰਦੀ ਹੈ, ਤੇ ਸ਼ਬਦ ਕੰਨਾਂ ਦਾ ਵਿਸ਼ਾ ਆ, ਤਾਂ ਕੰਨਾਂ ਦੇ ਵਿਸ਼ੇ ਵਾਲੇ ਸ਼ਬਦ ਦੇ ਵਿੱਚ ਗਿਆਨ ਗੁਰੂ ਹੁੰਦਾ, ਜਿਹੜਾ ਬਿਨਾਂ ਕੰਨਾਂ ਤੇ ਸੁਣਨ ਵਾਲਾ ਸ਼ਬਦ ਹੈ ਉਹ ਗੁਰੂ ਆਪਣੇ ਆਪ ਹੀ ਹੈ, ਉਹ ਹੁੰਦਾ ਹੀ ਗਿਆਨ ਦਾ ਬਣਿਆ, ਗਿਆਨ ਦਾ ਹੀ ਗੋਲਾ, ਉਹ ਤਾਂ ਨਿਰੇ ਗਿਆਨ ਸਰੂਪ ਹੈ, ਉਹਨੂੰ ਵਿਚਾਰਨ ਦੀ ਲੋੜ ਨਹੀਂ ਹੁੰਦੀ। ਉਹ ਤਾਂ ਆਇਆ ਜਿਵੇਂ ਕਿਸੇ ਦੇ ਟੀਕਾ ਲਾ ਦਿੱਤਾ, ਉਹਦਾ ਜਿਹੜਾ ਲਾ ਦਿੱਤਾ ਸਾਰਾ ਹੀ ਲੱਗ ਗਿਆ, ਬਸ ਸਰੀਰ ਬਣ ਦਾ ਹੀ ਹਿੱਸਾ ਬਣ ਗਿਆ ਸਾਰੇ ਟੀਚਾ। ਪਰ ਜਿਹੜੀ ਚੀਜ਼ ਆਪਾਂ ਖਾ ਕੇ ਹਜ਼ਮ ਕਰਦੇ ਹਾਂ ਸਾਰਾ ਸਰੀਰ ਦਾ ਹਿੱਸਾ ਨਹੀਂ ਬਣਦਾ, ਉਹ 'ਚੋਂ ਪਦਾਰਥ ਜੋ ਵੀ ਖਾਂਦੇ ਹਾਂ, ਇਹ ਫਰਕ ਹੈ ਦੋਵਾਂ ਚੀਜ਼ਾਂ 'ਚ। ਜੇ ਅਸੀਂ ਕੰਨਾਂ ਨਾਲ ਸੁਣਦੇ ਹਾਂ ਸਾਰਾ ਨਹੀਂ ਸਾਡੇ ਕੋਲ ਰਹਿੰਦਾ ਹੈ, ਉਹ ਜੋ ਮੱਖਣ ਮੱਖਣ ਖਾ ਲਈਦਾ, ਛਾਛ ਪੀਏ ਸੰਸਾਰ, ਛਾਛ ਨਿਕਲ ਜਾਂਦੀ ਹੈ, ਮੱਖਣ ਸਾਡੇ ਕੋਲ ਰਹਿੰਦਾ, ਉਹਦੇ 'ਚ ਸਮਝ ਰਹਿ ਜਾਂਦੀ ਹੈ, ਬਾਕੀ ਫਿਰ ਸਰ ਜਾਂਦੀ ਹੈ ਚੀਜ਼। ਵਿਸਰੇ ਹੋਏ ਅਸੀਂ ਕੀ ਹਾਂ, ਲਗਾਤਾਰ ਬੂੰਦ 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 ਪਈ ਜਾਵੇ ਤਾਂ ਸਾਡਾ ਘੜਾ ਭਰਨਾ ਮਰਦਣਾ, ਲਗਾਤਾਰ ਵਿਚਾਰਦੇ ਰਹੀਏ ਗੁਰਬਾਣੀ ਨੂੰ, 24 ਘੰਟੇ ਇੱਕ ਇੱਕ ਬੂੰਦ ਪਿੱਛੋਂ ਮਿਲਦੀ ਰਹੇ ਗਿਆਨ ਦੀ, ਤਾਂ ਹੌਲੀ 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 ਘੜਾ ਭਰ ਜੂਗਾ।
और जे इधर असि करते ही नहीं कमें नहीं करते भुल जाने फिर कहने याद कराया दो चार मिनट इधर आए फिर होर पासे लग गए ये पहलियां स्टेजा ने बाद दे विच भी भुलदे आ असीं अंदाजे लाने कई गल्लां करदे आ जिते अपनी अकल का इस्तेमाल करदे आ वह भुलण अंदर चलो अपनी बुद्धि नाल कम लूगा मन उदन भुलण अंदर है भुलूगा या गुर के पाने च रहूगा फिर भुलदा ही भुल जमें तू इस करके भुल कौन है गुरु करतार है गुरु करतार है भुलण अंदर आ जरा गुरबाणी जिथों आई है वो गुरु करतार है वह करतार है जिन्हें रचना सारी की है वह करतार है आदमी करतार नहीं है तार हुंदा तरन वाला तरिया होया तारू हुंदा तो तरन जानदा होवे करतार है उहदा तां हुकम हत्थ सानू तारन वाला है कारज कार है जिहड़ा उहदा कार है सानू सारिआं नूं कर हुंदा हुकम हत्थ कर हत्थ नूं कहिंदे ना हुकम हत्थ है कार उहदा उही तारन वाला है सानू ਸਾਰਿਆਂ ਨੂੰ ਉਹ ਕਰਤਾਰ ਹੈ ਚਾਹੇ ਉਹਨੂੰ ਕਰਤਾਰ ਕਹਿ ਲਓ ਚਾਹੇ ਉਹਨੂੰ ਗੁਰੂ ਕਹਿ ਲਓ ਉਹ ਬੋਲ ਉਹ ਨਹੀਂ ਭੁੱਲਦਾ ਉਹ ਕੀ ਨਹੀਂ ਭੁੱਲਦਾ ਅਸੀਂ ਕੀ ਭੁੱਲਦੇ ਹਾਂ ਦੋਹਾਂ ਨੇ ਡਿਊਟੀ ਸਾਂਭੀ ਹੋਈ ਆਪਣੀ ਆਪਣੀ ਜਦ ਤੋਂ ਜਨਮ ਲੈ ਲਿਆ ਆਦਮੀ ਨੇ ਆਪਣੀ ਡਿਊਟੀ ਸਾਂਭ ਲਈ ਆਪਣਾ ਅੱਗਾ ਸਵਾਰਨ ਦੀ ਸਰੀਰ ਦੀ ਰਖਵਾਲੀ ਦੀ ਸਰੀਰ ਨੂੰ ਕੰਮ ਕਰਨਾ ਆ ਉਹ ਜੋ ਵੀ ਕੁਛ ਕਰਨਾ ਸਵੀਰ ਖਾਣ ਵਾਸਤੇ ਪਹਿਨਣ ਵਾਸਤੇ ਉਹ ਨਾਲ ਕਰਦੇ ਰਹਿਣਾ ਨਾਲ ਜੋ ਅਸੀਂ ਪੱਲੋਂ ਵਾਸਤੇ ਲੈਣ ਵਾਸਤੇ ਆਏ ਹੋਏ ਹਾਂ ਉਹਦੀ ਵੀ ਨਾਲ ਦੀ ਨਾਲ ਮਤਲਬ ਕਮਾਈ ਕਰਦੇ ਰਹਿਣਾ ਉਹਨੂੰ ਜੋ ਸੌਦਾ ਲੈਣ ਆਇਆ ਉਹਦੀ ਵੀ ਖਰੀਦਦਾਰੀ ਕਰਦੇ ਰਹਿਣਾ ਪ੍ਰਾਪਤੀ ਵੀ ਅਕਲ ਦੀ ਕਮੀ ਨੂੰ ਵੀ ਦੂਰ ਕਰਦੇ ਰਹਿਣਾ ਲਗਾਤਾਰ ਸਤੋਂ ਹੁੰਦੀ ਨਹੀਂ ਇਸ ਕਰਕੇ ਭੁੱਲਣਾ ਅੰਦਰ ਅਸੀਂ ਭੁੱਲ ਗੁਰੂ ਕਰਤਾਰ ਸਦ ਹੀ ਅਕਲ ਦੀ ਪ੍ਰਾਪਤੀ ਕਰਾਉਣ ਦਾ ਜਿਹੜਾ ਹੈ ਹੁਕਮ ਜਾਰੀ ਰੱਖਦਾ ਲਗਾਤਾਰ ਉਹ ਕਦੇ ਭੁੱਲਦਾ ਹੀ ਨਹੀਂ ਅੰਮ੍ਰਿਤ ਸਦ ਹੀ ਵਰਸਦਾ ਉਹ ਅੰਮ੍ਰਿਤ ਸਦਾ ਵਰਸਾਉਂਦਾ ਰਹਿੰਦਾ ਉਹਦੇ ਵੱਲੋਂ ਸਦਾ ਬਾਰਿਸ਼ ਹੁੰਦੀ ਹੈ ਅੰਮ੍ਰਿਤ ਦੀ ਅਸੀਂ ਉਹਨੂੰ ਲਈਏ ਪ੍ਰਾਪਤ ਕਰੀਏ ਨਾ ਕਰੀਏ ਸਾਡੀ ਗਲਤੀ ਹੈ ਅਸੀਂ ਨਹੀਂ ਪ੍ਰਾਪਤ ਕਰ ਰਹੇ ਲਗਾਤਾਰ ਉਹ ਲਗਾਤਾਰ ਬਾਰਿਸ਼ ਕਰ ਰਹੇ ਉਹ ਭੁੱਲ ਹੈ ਅਸੀਂ ਭੁੱਲਣ ਅੰਦਰ ਆਹ ਗੱਲ ਹੈ